بسم اللہ الرحمن الرحیم۔ السلام علیکم ویورز، آپ دیکھ رہے ہیں بزنس انفو۔ میں ہوں بلال نذیر۔ بزنس انفو میں بزنس کے حوالے سے، فارمنگ کے حوالے سے نت نئی ویڈیوز اپلوڈ کی جاتی ہیں۔ ہم نے ایک کو فارم کا وزٹ کیا اور وہاں پر ہماری ملاقات خادم حسین صاحب سے ہوئی۔ انتہائی تجربہ کار اور ماہر فارمر ہیں اور کو فارمنگ کے حوالے سے وسیع تجربہ رکھتے ہیں۔ امید ہے آپ نے ایسی باتیں، ایسا انٹرویو پہلے نہیں سنا ہوگا۔ ان کی باتوں سے آپ کو انشاءاللہ بہت زیادہ فائدہ ہوگا۔ ہم اپنے ہر ایک سبسکرائبر کے لیے پوری محنت سے ویڈیوز بناتے ہیں، تو ہمارے چینل کو سبسکرائب کریں، بیل آئیکن کو بھی دبا دیں تاکہ تمام آنے والی نت نئی ویڈیوز آپ تک بخوبی پہنچتی رہیں۔ ہماری حوصلہ افزائی کے لیے کمنٹ باکس میں کمنٹ ضرور کیجیے گا آپ کو ویڈیو کیسی لگی، اور اگر کوئی سوال ہو تو کمنٹ باکس میں ضرور پوچھیں۔ تو آئیے اس انٹرویو کو شروع کرتے ہیں۔ السلام علیکم۔ وعلیکم السلام جی۔ چچا جی کی حال چال ہے؟ اللہ کا کرم جی جناب ٹھیک چچا ہے۔ کی نا اپنا خادم حسین چچا خادم کی ماشاءاللہ کنے جانور رکھے نے؟ جانور جی 25-26 ہے جی، ਤੇ ਸਾਰੀਆਂ ਗਾਈਆਂ ਹੀ ਨੇ ਜਾਂ ਵਿੱਚ ਮੱਝਾਂ ਵੀ ਨੇ? ਤੇ ਮੱਝਾਂ ਵਿੱਚ 2-3 ਹੀ ਨੇ ਤੇ ਬਾਕੀ ਸਭ ਗਾਈਆਂ ਹੀ। ਕੀ ਖਾਸ ਗੱਲ ਹੈ ਕਿ ਤੁਸੀਂ ਗਾਈਆਂ ਰੱਖੀਆਂ ਨੇ? ਕੁਝ ਲੋਕ ਮੱਝਾਂ ਰੱਖਦੇ ਨੇ, ਗਾਈਆਂ ਦੀ ਕਿਸ ਖਾਸ ਗੱਲ ਦੀ ਵਜ੍ਹਾ ਤੁਸੀਂ ਗਾਈਆਂ ਦਾ ਇੰਤਖਾਬ ਕੀਤਾ? ਗਾਈ ਨੂੰ ਚਾਰ ਕੇ ਵੀ ਗੁਜ਼ਾਰਾ ਕਰ ਲਈਦਾ, ਮਾੜੀ ਮੋਟੀ ਗਾਂ ਜਿਹੜੀ ਹੈ। ਠੀਕ ਹੈ। ਤੇ ਮੱਝ ਜਿਹੜੀ ਹੈ ਨਾ ਇਹਦਾ ਖਰਚਾ ਜ਼ਿਆਦਾ ਹੈ, ਠੀਕ ਹੈ। ਇਸ ਵਾਸਤੇ ਗਾਈਆਂ ਰੱਖੀਆਂ ਨੇ, ਮੱਝਾਂ ਨਹੀਂ ਰੱਖੀਆਂ। ਠੀਕ ਹੈ। ਗਾਈਆਂ ਕਿਹੜੀ ਨਸਲ ਦੀਆਂ ਰੱਖੀਆਂ ਜੀ? ਗਾਈਆਂ ਦੋਗਲੀਆਂ ਸਾਡੇ ਕੋਲ ਹੁੰਦੀਆਂ ਨੇ। ਸਾਡੇ ਕੋਲ ਜਿਹੜੀ ਚੰਗੀ ਨਸਲ ਦੀ ਉਹਨੂੰ ਅਸੀਂ ਸਾਂਭ ਨਹੀਂ ਸਕਦੇ, ਮਾੜੇ ਲੋਕ ਆ ਉਹ ਨਹੀਂ ਅਸੀਂ ਰੱਖਦੇ। ਜ਼ਬਰਦਸਤ। ਚਾਚਾ ਇੱਕ ਦੋਗਲੀ ਗਾਈ ਤੇ ਰੋਜ਼ਾਨਾ ਦਾ ਖਰਚ ਕਿੰਨਾ ਕੁ ਆ ਜਾਂਦਾ, ਪੱਠਿਆਂ ਦਾ ਤੇ ਵੰਡੇ ਦਾ? ਗਾਈ ਨੂੰ 100-150 ਵਿੱਚ ਵੀ ਪੂਰਾ ਕਰ ਲਈਦਾ ਤੇ ਮੱਝ 400-500 ਰੁਪਇਆ ਖਾਂਦੀ। ਜ਼ਬਰਦਸਤ। ਅੱਛਾ, ਤੁਸੀਂ ਸਾਰੇ ਦਿਨ 'ਚ ਗਾਈ ਨੂੰ ਕਿੰਨੀ ਦੇਰ ਚਰਾਉਂਦੇ ਹੋ ਤੇ ਕਿੰਨੇ ਕੁ ਪੱਠੇ ਪਾਉਂਦੇ? ਅਸੀਂ ਇਹਨਾਂ ਦਾ ਸਵੇਰੇ ਕੋਈ 9-10 ਵਜੇ ਰਸਾ ਲਾਉਂਦੇ ਹਾਂ ਤੇ 4-5 ਵਜੇ ਤੱਕ ਅਸੀਂ ਬਾਹਰ ਹੀ ਰਹਿੰਦੇ ਹਾਂ। ਹਿਸਾਬ ਨਾਲ ਸ਼ਾਮ ਹੀ ਸਮਝੋ ਅਸੀਂ ਪਾ ਕੇ ਆਉਂਦੇ। ਠੀਕ ਹੈ। ਜ਼ਬਰਦਸਤ ਹੋਗਾ। ਅੱਛਾ ਸਰ, ਇਹ ਵੀ ਦੋਗਲੀ ਨਸਲ ਦੀ ਗਾਈ ਤੁਸੀਂ ਸਾਰਾ ਦਿਨ ਚਰਾਉਂਦੇ ਹੋ, ਤੈਨੂੰ ਗਰਮੀ ਨਹੀਂ ਲੱਗਦੀ ਬਾਹਰ? ਦੋਗਲੀ ਨੂੰ ਨਹੀਂ ਲੱਗਦੀ। ਨਹੀਂ ਲੱਗਦੀ। ਇਹ ਕਿਹੜੀ ਨਸਲ ਦੀ ਦੋਗਲੀ ਹੈ? ਯਾਨੀ ਸਾਹੀਵਾਲ ਦੀ ਜਾਂ ਸਾਹੀਵਾਲ ਵਲੈਤੀ ਹੋਏ ਉਹਨੂੰ ਵੀ ਨਹੀਂ ਲੱਗਦੀ, ਜੇ ਵਲੈਤੀ ਤੇ ਦੇਸੀ ਹੋਏ ਉਹਨੂੰ ਵੀ ਨਹੀਂ ਲੱਗਦੀ। ਜਿਹੜੀ ਵਲੈਤੀ ਖਾਸ ਆਸਟ੍ਰੇਲੀਆ ਨਸਲ ਹੈ, ਇਹ ਚੁਗਣ ਦੇ ਵਿੱਚ ਫੇਲ ਹੈ। ਠੀਕ ਹੈ। ਇਹ ਨਹੀਂ ਚੁਗ ਸਕਦੀ। ਤੁਹਾਡੀਆਂ ਸਾਹੀਵਾਲ ਦੇ ਨਾਲ ਦੋਗਲੀਆਂ ਨੇ ਜਾਂ ਫਿਰ ਦੇਸੀਆਂ ਨਾਲ ਦੋਗਲੀਆਂ ਨੇ? ਇਹ ਦੇਸੀਆਂ ਨਾਲ ਦੋਗਲੀਆਂ। ਦੇਸੀਆਂ ਨਾਲ ਦੋਗਲੀਆਂ। ਠੀਕ ਹੈ। ਚਾਚਾ ਇੱਕ ਦੇਸੀਆਂ ਨਾਲ ਦੋਗਲੀ ਵੈੜੀ 1.5-2 ਸਾਲ ਦੀ ਕਿੰਨੇ ਕੁ ਦੀ ਆ ਜਾਂਦੀ ਹੈ? ਦੋਗਲੀ ਹਾਂ, ਇਹ ਕੋਈ 1.25 ਲੱਖ ਦੀ ਆ ਜਾਂਦੀ। ਤੇ ਕਿੰਨੇ ਕੁ ਚਿਰ ਬਾਅਦ ਉਹ ਬਣ ਜਾਂਦੀ ਹੈ, ਯਾਨੀ ਗੱਭਣ ਕਿੰਨੇ ਚਿਰ ਬਾਅਦ? ਇਹ ਗਾਈਆਂ ਤੇ ਮੈਂ ਨਸਲ ਕਈ ਮਹੀਨਾ ਮਸਾਂ ਕੱਢਦੀਆਂ ਤੇ ਬਣ ਜਾਂਦੀਆਂ, ਤੇ ਕਈ 2-3 ਮਹੀਨੇ ਵੀ ਕੱਢ ਕੇ ਬਣਦੀਆਂ, ਕਈ ਸਾਲ ਵੀ ਕੱਢ ਛੱਡਦੀਆਂ। ਠੀਕ ਹੈ। ਯਾਨੀ ਜਿਹੜਾ ਪਹਿਲੀ ਫਰਕ ਉਹ ਇੱਕ ਅਸੀਂ ਵੈੜੀ ਦੀ ਗੱਲ ਕਰਨੀ ਆ, ਉਹ ਕਿੰਨੀ ਉਮਰ 'ਚ ਜਾ ਕੇ ਨਵੀਂ ਹੁੰਦੀ? ਇਹ ਤਕਰੀਬਨ 2 ਸਾਲ ਤੋਂ ਟੱਪ ਜਾਂਦੀ ਹੈ ਜਿਹੜੀ, ਉਹ ਬਣ ਜਾਂਦੀ। ਜਿਹੜੀ 2 ਸਾਲ ਟੱਪ ਕੇ ਬਣ ਜਾਂਦੀ। ਕਈ ਲੋਕ ਤੇ ਕਹਿੰਦੇ ਨਹੀਂ 1.5 ਸਾਲ ਵੀ ਮਤਲਬ ਸਾਡੀਆਂ ਗਾਈਆਂ ਬਣ ਜਾਂਦੀਆਂ। ਇਹ ਗੱਲ ਉਹ ਸੇਵਾ ਦੀ ਗੱਲ ਹੈ ਅੱਗੇ, ਕੋਈ ਜਿਹੜਾ ਸਹੀ ਦੇਖਭਾਲ ਉਹਨਾਂ ਦੀ ਕਰਦਾ 1.5 ਸਾਲ ਦੀ ਵੀ ਬੱਚੀ ਜਿਹੜੀ ਉਹ ਬਣ ਜਾਂਦੀ। ਠੀਕ ਹੈ। ਤੁਸੀਂ ਬੱਚੀਆਂ ਆਪਣੀਆਂ 'ਚ ਵੈੜੀਆਂ 'ਚ ਵੈੜਾ ਰੱਖਿਆ ਕਿ ਡਾਕਟਰਾਂ ਕੋਲ ਟੀਕੇ ਲਾਉਂਦੇ? ਨਹੀਂ, ਵੈੜਾ ਰੱਖਿਆ। ਕਿੰਨੇ ਜਾਨਵਰਾਂ 'ਚ ਇੱਕ ਵੈੜਾ ਕਾਫੀ ਹੁੰਦਾ? ਡੰਗਰ 8-10 ਹੋਣ ਨਾ, ਉਹਨਾਂ ਦੇ ਵਿੱਚ ਵੈੜਾ ਇੱਕ ਜਿਹੜਾ ਨਾ ਉਹ ਠੀਕ ਹੈ। ਜੇ ਜ਼ਿਆਦਾ ਹੋਣ ਤਾਂ ਫਿਰ ਨਹੀਂ, ਬੱਚਾ ਇੱਕ ਥੋੜਾ, ਫਿਰ 2 ਰੱਖਣੇ ਚਾਹੀਦੇ। ਯਾਨੀ 10 ਜਾਨਵਰਾਂ ਪਿੱਛੇ ਇੱਕ ਵੈੜਾ ਹੋਣਾ ਚਾਹੀਦਾ। ਜ਼ਬਰਦਸਤ। ਅੱਛਾ ਸਰ, ਇਹ ਦੱਸੋ ਕਿ ਤੁਹਾਡੀ ਦੋਗਲੀਆਂ ਗਾਈਆਂ ਦੀ ਦੁੱਧ ਦੇਣ ਦੀ ਐਵਰੇਜ ਕੀ? ਜਿਹੜੀ ਗਾਈ ਚੰਗੀ ਹੈ ਤੁਹਾਡੀ ਦੋਗਲੀ, ਉਹ ਕਿੰਨਾ ਕੁ ਦੁੱਧ ਦੇ ਛੱਡਦੀ ਸਵੇਰ ਔਰ ਸ਼ਾਮ ਦਾ? ਦੁੱਧ 5-6 ਕਿਲੋ ਟਾਈਮ ਦਾ ਉਹਦੇ ਛੱਡਦੀ। 12 ਕਿਲੋ ਹੋ ਗਿਆ, 10 ਤੋਂ 12 ਕਿਲੋ ਹੋ ਗਿਆ। 150 ਰੁਪਏ ਖਰਚ ਕਰਾ ਕੇ 10 ਤੋਂ 12 ਕਿਲੋ ਦੁੱਧ ਮਿਲ ਜਾਂਦਾ ਹੈ। ਤੇ 1 ਕਿਲੋ ਦੁੱਧ ਦਾ ਰੇਟ ਕੀ ਤੁਹਾਨੂੰ ਮਿਲਦਾ ਪੈਸੇ? ਇੱਥੇ ਕੋਈ 70 ਰੁਪਏ ਦਿੰਦੇ। ਗਾਏ ਦਾ 60-70 ਵੀ ਚੱਲਦਾ ਪੈਸੇ ਯਾਰ। ਯਾਨੀ ਗਾਏ ਦਾ 60 ਰੁਪਏ ਵੀ ਅਸੀਂ ਲਾਈਏ ਤੇ 12 ਕਿਲੋ ਦੁੱਧ ਲਾਈਏ ਤੇ 12 6 72 720 ਰੁਪਏ ਦਾ ਦੁੱਧ ਬਣ ਗਿਆ ਤੇ 150 ਰੁਪਏ ਦਾ ਖਰਚਾ ਆ। ਅੱਛਾ, ਤੁਸੀਂ ਗਾਈ ਦੀ ਬੱਚਤ ਜ਼ਿਆਦਾ ਆ ਜਾਂਦੀ ਹੈ ਨਾ, ਉਹ ਪੱਠੇ ਘਰ ਦੇ ਹੋ ਜਾਂਦੇ ਨੇ ਕੋਈ ਵਿੱਚ, ਤੇ ਕੋਈ ਬਾਹਰੋਂ ਚਰ ਕੇ ਆ ਕੇ ਐਵੇਂ ਥੋੜੇ ਖਾਂਦੀਆਂ ਨੇ, ਇਹਨਾਂ ਦਾ ਕੰਮ ਜਿਹੜਾ ਨੂੰ ਪੂਰਾ ਹੋ ਜਾਂਦਾ। ਠੀਕ ਹੈ। ਇਹਨਾਂ ਦੇ ਆਂਦੇ ਨੇ ਬੱਚੇ ਵੀ ਜਲਦੀ ਜਵਾਨ ਹੋ ਜਾਂਦੇ ਨੇ। ਗਾਈ ਦਾ ਬੱਚਾ ਜਲਦੀ ਜਵਾਨ ਹੋ ਜਾਂਦਾ, ਕੋਈ ਘਾਟਾ ਵਾਧਾ ਵੀ ਉਹਦੇ 60 ਖਾ ਜਾਂਦਾ, ਬਚ ਜਾਂਦਾ। ਮੇਰੂ ਦਾ ਜਿਹੜਾ ਨਾ ਇੱਕ ਵਾਰੀ ਰਹੀਏ ਤੇ ਉਹ ਰਹਿ ਜਾ, ਉਹ ਮਰ ਜਾਂਦਾ। ਠੀਕ ਹੈ। ਉਹ ਨਹੀਂ ਬਚਦਾ। ਸਹੀ ਹੈ। ਬਿਮਾਰੀਆਂ ਜ਼ਿਆਦਾ ਗਾਈਆਂ ਨੂੰ ਹੁੰਦੀਆਂ ਕਿ ਮੱਝਾਂ ਨੂੰ? ਬਿਮਾਰੀ ਤਕਰੀਬਨ ਇੱਕ ਜੈਸੀ ਹੁੰਦੀ ਹੈ, ਉਹ ਕੁਦਰਤ ਦੇ ਕੰਮ ਨੇ। ਗਾਈ ਵੀ ਬਿਮਾਰ ਹੋ ਸਕਦੀ ਹੈ, ਬੰਦਾ ਵੀ ਹੋ ਸਕਦਾ ਹੈ, ਮੱਝ ਵੀ ਹੋ ਸਕਦੀ ਹੈ। ਉਹ ਇੱਕ ਜੈਸਾ ਹਿਸਾਬ ਹੈ। ਠੀਕ ਹੈ। ਇੱਕ ਗੱਲ ਪੰਜਾਬੀ 'ਚ ਕਹਿੰਦੇ ਨੇ ਤਰੂਣਾ ਜੀ, ਅਰਲੀ ਡਿਲੀਵਰੀ, ਯਾਨੀ ਜਲਦੀ ਬੱਚਾ ਪੈਦਾ ਹੋ ਜਾਣਾ। ਗਾਈਆਂ 'ਚ ਜ਼ਿਆਦਾ ਹੁੰਦਾ ਜਾਂ ਮੱਝਾਂ 'ਚ? ਇੱਕ ਜੈਸਾ ਹਿਸਾਬ ਹੈ। ਮੱਝਾਂ 'ਚ ਜ਼ਿਆਦਾ ਹੈ, ਗਾਈ 'ਚ ਨਹੀਂ। ਵਜੂਹਾਤ ਕੀ ਬਣਦੀਆਂ? ਵਜੂਹਾਤ ਇਹ ਬਣਦੀਆਂ ਨੇ ਕਿ ਮੱਝ ਦਾ ਇਹ ਬਣਦੀ ਹੈ ਕੋਈ ਜ਼ਿਆਦਾ ਕਿ ਉਹ ਮੱਝ ਗਰਮੀ ਦੀ ਭੈੜੀ ਹੁੰਦੀ ਹੈ, ਚਰਾਈ ਦੀ ਭੈੜੀ ਹੁੰਦੀ। ਕੋਈ ਨਸਲੀ ਮੱਝ ਹੁੰਦੀ ਹੈ, ਉਹ ਇੰਨਾ ਕੁ ਰਗੜਾ ਨਹੀਂ ਖਾ ਸਕਦੀ। ਅਸੀਂ ਲੋਕ ਮਾੜੇ ਹਾਂ, ਅਸੀਂ ਚਾਹ ਖਾਣੇ ਆ ਬਾਹਰ, ਜ਼ਬਰਦਸਤੀ ਚਾਰੀ ਪਈ। ਠੀਕ ਹੈ। ਤੇ ਘਰ ਦਾ ਵੀ ਉਹਨੇ ਜੇ ਤਰ ਕੀਤਾ ਤਾਂ ਉਹਨੂੰ ਘਰ ਨਹੀਂ ਆਉਣ ਦਿੱਤਾ, ਕੋਈ ਇਹ ਡੰਗਰਾਂ ਨਾਲ ਹੀ ਰਹੇ, ਉਹਨੂੰ ਕੋਈ ਰਗੜਾ ਲੱਗ ਗਿਆ, ਉਹ ਗਰਮੀ ਦੀ ਵਜ੍ਹਾ ਤੋਂ ਕਰਕੇ ਬੱਚਾ ਥੋੜੀ ਚੱਲਦੀ। ਮੈਨੂੰ ਤੁਹਾਡੀ ਗੱਲ ਤੋਂ ਇੱਕ ਗੱਲ ਹਸਾਉਣ ਦੀ ਕਨਫਰਮ ਕਰੋ ਕਿ ਜਾਨਵਰ ਨੂੰ ਜ਼ਿਆਦਾ ਦੇਰ ਚਲਾਈਏ ਕਿਉਂਕਿ ਬਾਹਰ ਮੌਸਮ ਸਖਤ ਹੁੰਦਾ ਹੈ, ਜਿਹਨੂੰ ਉਹ ਬਰਦਾਸ਼ਤ ਨਹੀਂ ਕਰ ਸਕਦਾ, ਉਹਨੂੰ ਗਰਮੀ ਲੱਗ ਜਾਂਦੀ, ਜਿਹਦੀ ਵਜ੍ਹਾ ਤੋਂ ਰੁਕ ਜਾਂਦਾ ਹੈ। ਕਿਆ ਇੰਜੀ ਗੱਲ ਹੈ? ਮੈਂ ਤੁਹਾਡੀ ਗੱਲ ਤੋਂ ਇਹ ਸਮਝਿਆ। ਇਹਦਾ ਮਤਲਬ ਹੈ ਜਿਹੜੇ ਜਾਨਵਰ ਨੂੰ ਅਸੀਂ ਹਵੇਲੀ 'ਚ ਢੱਕ ਕੇ ਪੱਠੇ ਪਾਈਏ ਉਹਦੇ ਤਰੂਣ ਦੇ ਚਾਂਸ ਘੱਟ ਨੇ।
ਜ਼ਬਰਦਸਤ ਹੋ ਗਿਆ। ਗਾਈਆਂ ਕਿਸ ਵੰਡੇ ਨੂੰ ਖਾ ਕੇ ਜ਼ਿਆਦਾ ਦੁੱਧ ਦਿੰਦੀਆਂ ਨੇ? ਗਾਈਆਂ ਜ਼ਿਆਦਾ ਵਡੇਵਿਆਂ ਦੀ ਖਲ ਨੂੰ ਮੰਨਦੀ ਏ, ਇਹ ਦੂਜੀ ਖਲ ਨੂੰ ਨਹੀਂ ਮੰਨਦੀ। ਮੇਰੇ ਹਿਸਾਬ ਨਾਲ ਤੇ ਜਿਹੜੀਆਂ ਦੋਗਲੀਆਂ ਗਾਈਆਂ ਨੇ ਇਹਨਾਂ ਨੂੰ ਉਹ ਵੰਡਾ ਦੂਜਾ ਪਾਉਣਾ ਵੀ ਨਹੀਂ ਚਾਹੀਦਾ, ਤੇ ਵਡੇਵਿਆਂ ਦੀ ਖਲ ਤੋਂ ਇਲਾਵਾ ਇਹਨਾਂ ਨੂੰ ਉਹ ਵੰਡਾ ਨਹੀਂ ਪਾਉਣਾ ਚਾਹੀਦਾ। ਉਹ ਬਾਕੀ ਖਾਜ ਮੱਝਾਂ ਦਾ, ਇਹਦਾ ਅਸਲ 'ਚ ਵਡੇਵਿਆਂ ਦੀ ਖਲ ਨਾਲ ਹੀ ਤਲਾ ਕੇ ਦੋਗਲੀ ਗਾਂ ਦਾ। ਜ਼ਬਰਦਸਤ। ਕੌੜੀ ਖਲ ਦਾ ਕੀ ਇਹਦੇ ਨਾਲ ਲਿੰਕ? ਕੌੜੀ ਖਲ ਠੰਡੀ ਹੁੰਦੀ ਏ। ਇਹ ਗਾਈਆਂ ਜਿਹੜੀਆਂ ਨੇ ਨਾ ਇਹ ਗਰਮੈਸ਼ ਨੂੰ ਮੰਨਦੀਆਂ ਨੇ। ਬੱਕਰੀ ਤੇ ਗਾਈ ਇਹ ਦੁਨੀਆ ਜਨਾਬ ਉਜੜ ਜੇ ਤੇ ਇਹ ਬਾਰਿਸ਼ ਨਹੀਂ ਮੰਗਦੀਆਂ, ਤੇ ਮੱਝ ਤੇ ਆਂਦੀ ਇਹਨਾਂ ਨੂੰ ਲੱਥਾ ਹੀ ਰਵੇ। ਇਹ ਦੋ ਚੀਜ਼ਾਂ ਜਿਹੜੀਆਂ ਇਹਨਾਂ ਦੀ ਥੱਲੇ ਖੁਰੀ ਗਰਮ ਰਹੇ ਤੇ ਦੁੱਧ ਵੀ ਦਿੰਦੀਆਂ ਨੇ ਤੇ ਤੰਦਰੁਸਤ ਰਹਿੰਦੀਆਂ। ਗਾਈ ਤੇ ਬੱਕਰੀ ਇਹ ਸੁੱਕ ਦਾ ਮਾਲ ਹੁੰਦਾ ਗਰਮੀ ਦਾ, ਇਹ ਠੰਡ ਦੀਆਂ। ਤੁਸੀਂ ਬੜੀ ਨਵੀਂ ਗੱਲ ਦੱਸੀ ਸਾਨੂੰ ਕਿ ਜਾਨਵਰ ਔਰ ਗਾਏ ਔਰ ਬੱਕਰੀ ਗਰਮੀ ਦਾ ਮਾਲ ਹੈ, ਤੇ ਲੇਕਿਨ ਕਈ ਲੋਕ ਕਹਿੰਦੇ ਨੇ ਕਿ ਗਰਮੀ ਨਾਲ ਗਰਮ ਚੀਜ਼ਾਂ ਖਾ ਕੇ ਜਿਹੜੀਆਂ ਗਾਈਆਂ ਨੇ ਉਹ ਘਰਕਦੀਆਂ ਜ਼ਿਆਦਾ ਨੇ, ਗਰਮੀ ਦੀ ਬਿਮਾਰੀਆਂ ਹੋ ਜਾਂਦੀ ਹੈ। ਨਹੀਂ, ਗਰਮੀ ਦੇ ਵਿੱਚ ਬਾਹਰੋਂ ਫਿਰ ਕੇ ਆਉਂਦੀ ਹੈ। ਗਰਮੀ ਦੇ ਵਿੱਚ ਜਾਂ ਉਹ ਪੱਠਾ ਛੱਟਾ ਸੀ ਉਹਨੂੰ ਪਾਉਂਦੇ ਆ, ਉਹਨੂੰ ਗਰਮ ਤੁਸੀਂ ਚੀਜ਼ਾਂ ਨਾ ਦਿਓ। ਮਸਾਲਾ ਦੇਣਾ ਉਹਨੂੰ, ਮਿਰਚ ਹਰੀ ਦੇ ਛੜੋ, ਪਿਆਜ਼ ਦੇ ਛੜੋ, ਮਾਸਾ ਕੁ ਨਮਕ ਵਿੱਚ ਪਾ ਲਓ। ਇਸ ਤੋਂ ਇਲਾਵਾ ਉਹਨੂੰ ਮਸਾਲਾ ਨਾ ਦਿਓ। ਉਹਨੂੰ ਤੁਸੀਂ ਰੋਜ਼ ਵੀ ਪਏ ਦਿਓ ਤੇ ਉਹਨੂੰ ਅੱਲਾ ਦੇ ਫਸਲ ਨਾਲ ਕੱਖ ਨਹੀਂ ਹੋਏਗਾ। ਠੀਕ ਹੈ। ਇਹ ਸਾਹਮਣੇ ਇੱਕ ਢੇਲਾ ਨਜ਼ਰ ਆਉਂਦਾ ਪਿਆ, ਗਾਏ ਚੱਟਦੀ ਪੈਨੂੰ, ਇਹਦੀ ਕੀ ਅਹਿਮੀਅਤ ਹੈ ਢੇਲੇ? ਇਹ ਬਿਹਤਰ ਹੈ। ਗਾਈ ਨੇ ਲੂਣ ਜਿਹੜਾ ਆਪ ਹੀ ਚੱਟਣਾ ਨਾ ਉਹ ਨੁਕਸਾਨ ਨਹੀਂ ਦਿੰਦਾ। ਮੁੱਠ ਦਾ ਲੂਣ ਜਿਹੜਾ ਸਾਉਣ ਭਾਦਰ ਦੀਆਂ ਡੰਗਾਂ 'ਚ ਤਕਰੀਬਨ ਮੁੱਠ ਨਾਲ ਦੇਣਾ, ਅੱਜ ਕੱਲ੍ਹ ਆ ਕੇ 2 ਮਹੀਨੇ ਨੁਕਸਾਨ ਵੀ ਦੇ ਸਕਦਾ। ਠੀਕ ਹੈ। ਗਰਮ ਵੀ ਲੱਗ ਸਕਦਾ। ਅਗਰ ਕੋਈ ਗਾਈ ਮੂੰਹ ਖੁਰ ਦਾ ਸ਼ਿਕਾਰ ਹੋ ਜਾਂਦੀ ਹੈ ਜੀ, ਉਹਦਾ ਕੋਈ ਦੇਸੀ ਹੱਲ? ਉਹਦਾ ਦੇਸੀ ਹੱਲ ਇਹ ਵੇ ਕਿ ਉਹਦੇ ਮੂੰਹ ਨੂੰ ਤੁਸੀਂ ਸ਼ੱਕਰ ਮਾਰੋ। ਠੀਕ ਹੈ। ਠੀਕ ਹੋਈਏ ਜਦੋਂ ਪੱਠੇ ਖਾਣ ਲੱਗ ਪਏ, ਅੱਲਾ ਉਹਨੂੰ ਤੰਦਰੁਸਤੀ ਦੇ ਛੜੇ, ਫਿਰ ਉਹਨੂੰ ਘਿਓ ਥਿੰਦਾ ਜਿਹੜਾ ਨਾ ਉਹ ਦੇ ਛੜੋ। ਠੀਕ ਹੈ। ਕਿਸੇ ਤਰੀਕੇ ਵੀ ਦੇ ਛੜੋ ਥਿੰਦਾ, ਉਹਦੇ ਤੇ ਉਹ ਘਰ ਆਮਦ। ਠੀਕ ਹੈ। ਇੱਕ ਬੰਦੇ ਮੈਨੂੰ ਦੱਸਿਆ ਕਿ ਸ਼ੱਕਰ ਮਾਰੋ ਤੇ ਸ਼ੱਕਰ ਮਾਰਨ ਤੋਂ ਬਾਅਦ ਕੋਈ ਘੰਟੇ ਤੋਂ ਬਾਅਦ ਇਹਨਾਂ ਨੂੰ ਛੱਪੜਾਂ 'ਚ ਖੜੋ, ਉਹਦਾ ਕੋਈ ਫਾਇਦਾ ਹੈ? ਨਹੀਂ, ਕੋਈ ਫਾਇਦਾ ਨਹੀਂ, ਉਹ ਹੋਰ ਬਿਮਾਰ ਹੋਏਗੀ। ਛੱਪੜ 'ਚ ਗੰਦਾ ਪਾਣੀ ਹੁੰਦਾ, ਜਰਾਸੀਮ ਗੰਦੇ ਹੁੰਦੇ ਨੇ, ਡੰਗਰ ਦੀ ਉਹ ਚਮੜੀ ਨੂੰ ਨੁਕਸਾਨ ਦਿੰਦਾ ਹੈ। ਕਈ ਇਸ ਤਰ੍ਹਾਂ ਬਿਮਾਰ ਹੁੰਦੇ ਨੇ, ਦੁੱਧ ਤੋਂ ਵੀ ਜਾਂਦੇ ਰਹਿੰਦੇ। ਉਹ ਮਸ਼ਵਰਾ ਜੋ ਵੀ ਤੁਹਾਨੂੰ ਕਿਸੇ ਦਿੱਤਾ ਗਲਤ ਹੈ। ਸਹੀ ਹੋ ਗਿਆ। ਗਾਈਆਂ ਨੂੰ ਚਿਚੜਾਂ ਦਾ ਬੜਾ ਮਸਲਾ ਹੋ ਜਾਂਦਾ, ਇਹਦਾ ਕੀ ਕਰ? ਇਹਦਾ ਟੀਕਾ ਨਿਕਲਿਆ, ਇੱਕ ਪੁੜੀ ਹੁੰਦੀ ਏ, ਉਹਦੀ ਥੋੜੀ ਜਿਹੀ ਦੇਖਭਾਲ ਤੁਸੀਂ ਕਰੋ ਤੇ ਚਿਚੜੀ ਨਹੀਂ ਪੈਂਦੀ। ਠੀਕ ਹੈ। ਜਦੋਂ ਅਸੀਂ ਲੋਕੀ ਬਗੌਰੀ ਕਰਨੇ ਆ, ਉਹ ਸਾਲ ਬਾਅਦ ਜਾ ਕੇ ਉਹਨੂੰ ਨਾ ਟੀਕਾ ਲਵਾਉਣਾ ਨਾ ਪੁੜੀ ਮਿਲਣੀ ਹੈ, ਤੇ ਫਿਰ ਜਨਾਬ ਉਹਨੂੰ ਚਿਚੜੀਆਂ ਖਾਣਾ। ਠੀਕ ਹੈ। ਤੁਸੀਂ ਕਿੰਨੀ ਦੇਰ ਬਾਅਦ ਉਹ ਟੀਕਾ ਲਵਾ ਲੈਂਦੇ ਚਿਚੜੀਆਂ ਦਾ? ਉਹ 3 ਮਹੀਨੇ ਤੋਂ ਬਾਅਦ ਲਵਾਉਣਾ ਚਾਹੀਦਾ। 1.5 ਮਹੀਨਾ ਛੋਟੇ ਡੰਗਰ ਦਾ, 3 ਮਹੀਨੇ ਵੱਡੇ ਡੰਗਰ। ਠੀਕ ਹੈ। ਛੋਟੇ ਨੂੰ 1.5 ਮਹੀਨੇ ਤੋਂ 3 ਮਹੀਨੇ ਤੋਂ ਬਾਅਦ ਲਵਾਉਣਾ ਚਾਹੀਦਾ, ਤੇ ਫਿਰ ਨਾਲ ਉਹਨੂੰ ਕੋਈ ਦਵਾਈ ਵੀ ਦੇਣੀ ਚਾਹੀਦੀ ਹੈ, ਕਿਰਮਾ ਸ਼ਰਮਾ। ਹਿਫਾਜ਼ਤੀ ਟੀਕੇ ਕਿੰਨੀ ਦੇਰ ਬਾਅਦ ਲਵਾਉਂਦੇ ਰਹਿੰਦੇ ਹੋ? ਇਹ ਆਪੀ ਜਿਹੜਾ ਕੋਈ ਬੰਦਾ ਦੇਖਭਾਲ ਕਰਦਾ ਉਹ ਤੇ ਲਵਾਉਂਦਾ ਹੀ ਰਹਿੰਦਾ 2-3 ਮਹੀਨੇ 3 ਮਹੀਨੇ ਤੋਂ ਬਾਅਦ। ਬਾਕੀ ਉਂਝ ਜਿਹੜਾ ਨਾ ਉਹ ਸਾਲ ਬਾਅਦ ਹੀ ਕਦੇ ਕੋਈ ਟੀਮ ਆਉਂਦੀ ਹੈ ਉਹ ਲਾ ਜਾਂਦੇ ਨੇ ਆ ਕੇ। ਉਹ ਵੀ ਫਿਰ ਸੌਣ ਵਾਲਿਆਂ ਡੰਗਰਾਂ ਨੂੰ ਨਹੀਂ ਲਾਉਂਦੇ, ਜਿਹੜੇ ਦੂਜੇ ਨੂੰ ਉਹਨਾਂ ਨੂੰ ਲਾਉਂਦੇ। ਜ਼ਬਰਦਸਤ। ਅੱਛਾ ਸਰ, ਇਹ ਦੱਸੋ ਕਿ ਆਪਣਾ ਕਿੰਨਾ ਕੁ ਚਾਰਾ ਕਾਫੀ ਹੋ ਜਾਂਦਾ ਹੈ ਇੱਕ ਜਾਨਵਰ ਵਾਸਤੇ? ਯਾਨੀ ਚਲੋ ਕਿਸੇ ਕੋਲ 10 ਨੇ ਜਾਂ 20 ਗਾਈਆਂ ਨੂੰ ਉਸ ਹਿਸਾਬ ਨਾਲ ਦੱਸ ਦਿਓ ਕਿ ਕਿੰਨੇ ਕਿੱਲੇ ਚਾਰੇ ਕਾਫੀ ਹੋ ਜਾਣਾ ਵਾਸਤੇ? ਕਿੱਲੇ? ਹਾਂ, ਚਰਾਉਂਦੇ ਵੀ ਆਇਓ ਨਾ। ਪਏ ਜਿੰਨਾ ਮਰਜ਼ੀ ਪਏ ਚਰਾਈਏ, ਜੇ ਤੇ ਥਾਂ ਲਾ ਦਿੱਤਾ ਹੋਏ, ਜਗ੍ਹਾ ਹੋਏ, ਪੈਲੀ ਹੋਏ, ਤੇ ਪੱਠੇ ਜ਼ਿਆਦਾ ਤੋਂ ਜ਼ਿਆਦਾ ਬੀਜਣੇ ਚਾਹੀਦੇ ਨੇ। ਠੀਕ ਹੈ। ਕਿ ਫਿਰ ਕਮੀ ਪੇਸ਼ੀ ਨਹੀਂ ਆਉਂਦੀ। ਠੀਕ ਹੈ। ਚਾਰਿਆਂ ਦੇ ਅਸੀਂ ਸਰਫਾ ਕਰਨੇ ਆ ਕਿ ਪੱਠੇ ਹੋਣ ਕੋਲ ਜਾਂ ਪੈਲੀ ਹੋਏ ਤੇ ਫਿਰ ਚਾਰਨੇ ਵੀ ਨਹੀਂ ਚਾਹੀਦੇ। ਠੀਕ ਹੈ। ਐਵੇਂ ਘੜੀ ਭਰ ਫੇਰਾ ਦਵਾਇਆ, ਪਾਣੀ ਛਾਣੀ ਪੀ ਲੈਣ, ਫਿਰ ਟੁਰ ਲੈਣ ਤੇ ਲੈਣ ਦੇ। ਚਲੋ 10 ਗਾਈਆਂ ਦੇ ਸਵਾਲ ਕਰ ਲੈਂਦੇ। 10 ਗਾਈਆਂ ਵਾਸਤੇ ਕਿੰਨੇ ਕਿੱਲੇ ਹਰਾ ਚਾਰਾ ਕਾਫੀ ਹੋਏਗਾ? ਹਰਾ ਚਾਰਾ ਕਮ ਤੋਂ ਕਮ ਇਹਨਾਂ ਵਾਸਤੇ 2 ਕਿੱਲੇ ਬੀਜਣਾ ਚਾਹੀਦਾ ਸੀਜ਼ਨ ਦਾ। 10 ਜਾਨਵਰਾਂ ਵਾਸਤੇ ਇੱਕ ਸੀਜ਼ਨ ਦਾ। ਜ਼ਬਰਦਸਤ। ਗਾਈਆਂ ਤੂੜੀ ਖਾ ਕੇ ਵੀ ਗੁਜ਼ਾਰਾ ਕਰ ਸਕਦੀਆਂ ਨੇ? ਤੂੜੀ ਖਾ ਕੇ ਗੁਜ਼ਾਰਾ ਕਰ ਸਕਦੀਆਂ, ਉਹਦੇ ਨਾਲ ਫਿਰ ਵੰਡ ਹੋਏ ਪੂਰਾ। ਠੀਕ ਹੈ। ਉਹ ਸਾਡੇ ਗਰੀਬ ਲੋਕ ਆ, ਅਸੀਂ ਸਾਡੇ ਕੋਲ ਪੈਂਦਾ ਨਹੀਂ। ਤੂੜੀ ਨਹੀਂ ਠੀਕ, ਹਰਾ ਪੱਠਾ ਹੀ ਇਹਨਾਂ ਵਾਸਤੇ ਚੰਗਾ। ਤੁਸੀਂ ਹੁਣ ਅੱਜ ਕੱਲ੍ਹ ਟੋਟਲ ਇਹਨਾਂ ਦਾ ਚਰਾਈ ਦੇ ਹਿਸਾਬ ਕਰਦੇ ਹੋਗੇ ਜਾਨਵਰਾਂ ਦਾ ਚਾਰਨ ਤੇ ਜੀ, ਤੇ ਪੱਠੇ ਕਿੰਨੇ ਵਜੇ ਪਾਉਂਦੇ ਹੋ? ਹਰੇ ਪੱਠੇ ਪੱਠੇ ਸਵੇਰੇ ਕਿਸੇ ਨੂੰ ਮੁੱਠ ਲੱਭਦੇ ਨੇ, ਕਿਸੇ ਨੂੰ ਨਹੀਂ ਲੱਭਦੇ ਪੂਰੇ, ਤੇ ਹਾਂ ਖੋਲ ਲੈਣੇ ਨੇ। ਤੇ ਜਦੋਂ ਸ਼ਾਮੀ ਇਹਨਾਂ ਆਉਣਾ ਉਦੋਂ ਉਂਝ ਹੀ ਰਜੀਆਂ ਹੁੰਦੀਆਂ ਨੇ, ਫਿਰ ਥੋੜ੍ਹੇ ਅਸੀਂ ਪਾਉਂਦੇ ਹਾਂ, ਸਾਡੀ ਵੀ ਧੂਫ ਹੋ ਜਾਂਦੀ ਤੇ ਵੀ ਰੱਜ ਰਹੀਆਂ ਨੇ ਵਿਚਾਰੀਆਂ। ਠੀਕ ਹੈ। ਇੱਕ ਗਾਈ ਸਾਰੀ ਉਮਰ 'ਚ ਕਿੰਨੇ ਸੂਏ ਸੂ ਸਕਦੀ ਹੈ ਉਸ ਦਿਨ? ਸਾਰੀ ਕੋਈ ਵੱਧ ਸੁਣੀ ਕੋਈ ਘੱਟ ਸੁਣੀ, ਉਸ ਦਿਨ ਕਿੰਨੇ ਸੂਏ ਸੂ ਜਾਂਦੀ ਇੱਕ ਗਾਈ? ਉੱਥੋਂ ਤੱਕ ਨਾ ਕੋਈ ਬੰਦਾ ਡੰਗਰ ਨੂੰ ਨਹੀਂ ਰੱਖਦਾ ਕਿ ਉਹਦਾ ਰਿਜ਼ਲਟ ਕੱਢੇ। ਬਾਕੀ ਸਾਡੇ ਕੋਲ ਇੱਕ ਗਾਈ ਸੀ, ਸਾਡੇ ਰਿਸ਼ਤੇਦਾਰਾਂ ਕੋਲ, ਉਹਨਾਂ 12 ਸੂਏ ਰੱਖੀ ਸੀ, ਤੇ ਫਿਰ ਵੀ ਠੀਕ ਠਾਕ ਸੀ। ਉਹ ਸਾਂਭ ਉਹਦੀ ਚੰਗੀ ਸੀ। 12 ਸੂਏ ਤੋਂ ਬਾਅਦ ਉਹਨਾਂ ਫਿਰ ਵੇਚ ਛੜੀ। ਯਾਨੀ 12 ਸੂਏ ਤੋਂ ਡੰਗਰ ਨੂੰ ਫਿਰ ਸਾਰੀ ਉਮਰ ਬੰਦਾ ਰੱਖੇ ਇੱਕ ਨੂੰ, ਤਾਂ ਉਹਦਾ ਰਿਜ਼ਲਟ ਨਿਕਲ ਸਕਦਾ। ਉਹਨਾਂ ਚਿਰ ਅਸੀਂ ਰੱਖਦੇ ਨਹੀਂ, ਅਸੀਂ 2-3 ਸੂਏ ਜੀ ਕਦੇ ਚੁੰਗੀ ਤਾਂ ਉਹ ਦੇਖ ਲਈਏ, ਪੈਸੇ ਚੰਗੇ ਲੱਭੇ ਤੇ ਦੇਖ 12 ਤੱਕ ਤੇ ਤੁਸੀਂ ਦੇਖ ਲਿਆ ਨਾ ਵੀ 12 ਤੱਕ ਸੂਏ ਸੀ ਜਾਂਦੀ ਗਾਈ ਆਰਾਮ ਨਾਲ। ਆਂਦੇ ਨੇ ਉਮਰ ਜਿਉਂ ਅੱਗੇ ਜਾਂਦੀ ਹੈ ਤੇ ਫਿਰ ਗਾਈ ਦੇ ਜਿਹੜਾ ਬੱਚਾ ਦੇਣ ਦਾ ਵਕਫਾ ਹੈ ਉਹ ਵੱਧਦਾ ਜਾਂਦਾ ਹੈ ਜਾਂ ਸੇਮ ਰਹਿੰਦਾ ਹੈ? ਯਾਨੀ ਇੱਕ ਕੋਈ ਗਾਈ 5 ਸੂਏ ਸੁਣਦੀ ਹੈ, ਹਰ ਸਾਲ ਬਾਅਦ ਜਾਂ 1.5 ਸਾਲ ਬਾਅਦ ਸੂਣ ਵਾਲੀ ਹੋ ਜਾਂਦੀ ਹੈ, ਤੇ ਜਿੰਨੇ ਜ਼ਿਆਦਾ ਸੂਏ ਸੁਣਦੀ ਉਸ ਤੋਂ ਬਾਅਦ ਉਹਦਾ ਦੌਰਾਨੀਆ ਵਧੀ ਜਾਂਦਾ ਜਾਂ ਘਟੀ ਜਾਂਦਾ? ਜੋ ਆਪਣੀ ਰੂਟੀਨ ਨਾਲ ਜੋ ਨਵੀਂ ਹੁੰਦੀ ਹੈ, ਆਪਣੀ ਰੂਟੀਨ ਨਾਲ ਜੋ ਬਣਦੀ, ਉਹਦਾ ਮਿਆਰ ਉਹ ਹੀ ਰਹਿੰਦਾ। ਉਹਦਾ ਮਿਆਰ ਉਹ ਹੀ ਰਹਿੰਦਾ। ਠੀਕ ਹੈ, ਜ਼ਬਰਦਸਤ ਜੀ। ਬਲਾ ਅੱਛਾ, ਹੁਣ ਇਹ ਦੱਸਿਓ ਸਾਨੂੰ ਕੁਝ ਸਵਾਲ ਨੇ। ਤੁਸੀਂ 20 ਗਾਈਆਂ ਦੱਸੀਆਂ ਨੇ, ਇਹਨਾਂ ਵਾਸਤੇ 20-25, ਇਹਨਾਂ ਵਾਸਤੇ ਕਿੰਨਾ ਰਕਬਾ ਚਾਹੀਦਾ ਤੁਹਾਨੂੰ? ਪਹਿਲੀ ਕਿੰਨੀ ਚਾਹੀਦੀ ਹੈ? ਇਹਨਾਂ ਵਾਸਤੇ 5 ਕਿੱਲੇ ਪੈਲੀ ਹੋਣੀ ਚਾਹੀਦੀ, 4-5 ਕਿੱਲੇ ਪਹਿਲੀ ਪੂਰਾ ਸਾਲ। ਠੀਕ ਹੈ। ਤੇ ਗਰਮੀਆਂ ਦੇ ਵਿੱਚ ਇਹਨਾਂ ਦਾ ਚਰੀ ਪੈਂਦੀ, ਸਰਦੀਆਂ ਸਟਾਲਾ ਪੈਂਦਾ, ਉਹਦੇ ਨਾਲ ਦੁੱਧ 'ਚ ਫਰਕ ਪੈਂਦਾ? ਦੁੱਧ ਸਟਾਲੇ ਨਾਲ ਜ਼ਿਆਦਾ ਦਿੰਦੀਆਂ ਨੇ, ਚਰੀ ਨਾਲ ਘੱਟ ਦਿੰਦੀਆਂ।
ਜਰੀ ਨਾਲ ਵੰਡਾ ਵੀ ਪਾਣਾ ਪੈਂਦਾ। ਸਟਾਲਾ ਇੱਕ ਐਸਾ ਪੱਠਾ ਕਿ ਉਹਦੇ ਵਿੱਚ ਤੁਸੀਂ ਨਾ ਵੀ ਵੰਡਾ ਪਾਓ ਤਾਂ ਫਿਰ ਵੀ ਦੁੱਧ ਦੇਣ ਦੀ। ਠੀਕ ਹੈ। ਮੱਝਾਂ ਜਿਹੜੀਆਂ ਨੇ ਜ਼ਿਆਦਾ ਉਹ ਫਿਰ ਟੁਰ ਕੇ ਖੁਸ਼ ਰਹਿੰਦੀਆਂ ਨੇ, ਗਾਈਆਂ ਦਾ ਵੀ ਐਸੀ ਨੇ? ਗਾਈਆਂ ਹੀ ਫਿਰ ਟੁਰ ਕੇ ਖੁਸ਼ ਰਹਿੰਦੀਆਂ ਨੇ, ਮੱਝ ਸਗੋਂ ਫਿਰ ਟੁਰ ਵਾਲੀ ਨਹੀਂ। ਮੱਝ ਕਹਿੰਦੀ ਹੈ ਕਿ ਮੱਝ ਤੇ ਆਂਦੀ ਮੈਨੂੰ ਪੱਠੇ ਚੰਗੇ ਪਾਓ ਤੇ ਨਵਾਲ ਤੋਂ ਛਾਵੇਂ ਬੰਨ ਛੜੋ। ਠੀਕ ਹੈ। ਉਹਦੇ ਨਾਲ ਤਾਂ ਜ਼ਿਆਦਤੀ ਇਹੀ ਕਰਨੇ। ਗਾਈਆਂ ਜ਼ਿਆਦਾ ਫਿਰ ਟੁਰ ਤੇ ਸਹੀ ਗਾਈਆਂ ਨੂੰ ਕੋਈ ਪਰਵਾਹ ਨਹੀਂ, ਇਹ ਪਈਆਂ ਫਿਰਦੀਆਂ। ਸਹੀ ਹੈ। ਗਾਈ ਨੂੰ ਤੁਸੀਂ ਦੱਸੋ ਸੰਭਾਲ ਜਿਹੜੀ ਉਹ ਕਰਨੀ ਚਾਹੀਦੀ ਹੈ, ਸਹੀ ਸੰਭਾਲ ਕਿਸ ਤਰ੍ਹਾਂ ਗਾਈ ਦੀ ਹੋਣੀ ਚਾਹੀਦੀ ਹੈ? ਸਹੀ ਸੰਭਾਲ ਤੇ ਹੋਣੀ ਚਾਹੀਦੀ, ਕੋਈ 2-2.5 ਕਿਲੋ ਨੂੰ ਵੰਡ ਪਏ। ਠੀਕ ਹੈ। ਪੱਠੇ ਚੰਗੇ ਪੈਣ। ਠੀਕ ਹੈ। ਤੇ ਬਾਹਰੋਂ ਵੀ ਫਿਰ ਕੇ ਆਏ ਤੇ ਘਰ ਵੀ ਉਹਨੂੰ ਖੁਰਾਕ ਖਰੂਕ ਜਿਹੜੀ ਉਹ ਅੱਛੀ ਮਿਲੇ। ਸਹੀ ਹੈ। ਤੇ ਗਾਈ ਦਾ ਮਜ਼ਾ ਮੱਝ ਨਾਲੋਂ ਬਹੁਤ ਹੈ। ਅੱਛਾ। ਇਹ ਮਾੜੇ ਬੰਦੇ ਨੂੰ ਬੱਚਤ ਬਹੁਤੀ ਦਿੰਦੀ ਹੈ, ਮੱਝ ਬੱਚਤ ਘੱਟ ਦਿੰਦੀ ਹੈ। ਅਕਸਰ ਲੋਕ ਕਹਿੰਦੇ ਨੇ ਕਿ ਮੱਝਾਂ ਦਾ ਦੁੱਧ ਜ਼ਿਆਦਾ ਵਿਕਦਾ ਹੈ, ਗਾਈਆਂ ਦਾ ਘੱਟ ਵਿਕਦਾ। ਇਹ ਹੈ, ਇਹ ਠੀਕ ਹੈ ਗੱਲ। ਇਹ ਪਤਾ ਨਹੀਂ ਕੀ ਗੱਲ ਹੈ, ਕੁਦਰਤੀ ਗੱਲ ਹੈ। ਮੱਝਾਂ ਦੇ ਦੁੱਧ ਦਾ ਜਿਹੜਾ ਨਾ ਇਹ ਜ਼ਿਆਦਾ ਅਮੀਅਤ ਮਿਲਦੀ ਹੈ ਸ਼ਹਿਰ ਕੀ ਤੇ ਪਿੰਡ ਕੀ, ਗਾਈ ਦੇ ਨੂੰ ਨਹੀਂ। ਗਾਈ ਦਾ ਰੇਟ ਵੀ ਘੱਟ ਹੈ, ਮੱਝ ਦਾ ਜ਼ਿਆਦਾ ਹੈ। ਤੇ ਦੁੱਧ 'ਚ ਵੀ ਰੇਟ 'ਚ ਫਰਕ ਹੈ? ਦੁੱਧ ਵਿੱਚ ਵੀ ਫਰਕ ਹੈ। ਸਹੀ ਹੈ। ਹਾਂ, ਕੋਈ 10-20 ਰੁਪਏ ਦਾ ਫਰਕ ਹੈ ਕਿਲੋ ਦਾ, 10-15। ਇੱਕ ਗਾਈ ਤੇ ਤੁਹਾਡਾ ਕਿੰਨਾ ਖਰਚਾ ਆਈ ਜਾਂਦਾ ਸਾਰਾ? ਉਹ ਆਪਣੀ ਤੁਹਾਡੀ ਅੱਗੋਂ ਹੀ ਮੰਨਦੇ ਜਨਾਬ। ਗਾਈ ਨੂੰ ਮਤਲਬ ਤੁਸੀਂ ਪਾ ਕੇ ਉਹ ਸਾਂਭ ਸੋਹਣੀ ਕਰਕੇ ਨਾਲ ਵਿੱਚ ਮਜ਼ਦੂਰੀ ਵੀ ਪਾ ਕੇ ਅੰਦਾਜ਼ਨ ਕਿੰਨਾ ਕੁ ਖਰਚਾ ਇੱਕ ਗਾਈ ਤੇ ਆਈ ਜਾਂਦਾ? 200-250 ਰੁਪਏ ਦੇ। ਉਹ ਦੁੱਧ ਕਿੰਨਾ ਕੁ ਦੇ ਹਟਦੀ ਹੈ? ਦੁੱਧ ਗੋ ਦੇ ਗਾਈਆਂ ਤੇ ਮੈਨੂੰ ਕੋਈ ਚੰਗੀ ਹੋਵੇ ਤਾਂ 12-1300 ਰੁਪਏ ਪਈ ਕਰਦੀ ਹੈ, ਤੇ ਜਿਹੜੀਆਂ ਆਮ ਨੇ ਇਹ ਵੀ 700-800 ਰੁਪਈਆਂ ਦਿੰਦੀਆਂ। ਅੱਛਾ ਠੀਕ ਹੈ। ਤੁਹਾਨੂੰ ਦੱਸਿਆ ਕਿ ਅਗਰ ਤੁਹਾਡੇ ਕੋਲ 10 ਜਾਨਵਰ ਹੋਣ ਕਮੋ ਵੇਚ, ਉਹਦੇ ਵਿੱਚ ਤੁਸੀਂ ਇੱਕ ਜਿਹੜਾ ਵੇ ਉਹ ਵੈੜਾ ਰੱਖਣਾ ਹੈ, ਉਹਦਾ ਜਿਹੜਾ ਵੀ ਫਾਇਦਾ ਆਟੋਮੈਟਿਕਲੀ ਤੁਹਾਨੂੰ ਮਿਲ ਜਾਣਾ ਹੈ ਜਾਂ ਤੁਸੀਂ ਉਹਦਾ ਵੀ ਧਿਆਨ ਰੱਖਣਾ ਪੈਂਦਾ? ਉਹਦਾ ਆਪਣੇ ਆਪ ਹੀ ਮੱਝਾਂ ਬਣ ਜਾਣਗੀਆਂ? ਕੋਈ ਧਿਆਨ ਨਹੀਂ ਰੱਖਣਾ ਪੈਂਦਾ, ਉਹ ਬੱਚਾ ਆਪ ਹੀ ਵੇਖ ਲੈਂਦਾ ਗਾਂ ਬੋਲੀ ਕਿਹੜੀ ਹੈ ਕਿਹੜੀ ਨਹੀਂ ਬੋਲੀ, ਸਾਨੂੰ ਸਗੋਂ ਨਹੀਂ ਪਤਾ ਲੱਗਦਾ। ਸਹੀ, ਬਿਲਕੁਲ ਸਹੀ ਹੋ ਗਿਆ। ਯਾਨੀ ਉਹਦੀ ਫਿਰ ਤੁਸੀਂ ਬਸ ਵਿੱਚ ਰੱਖਣਾ ਤੇ ਉਹ ਫਾਇਦਾ ਹੁੰਦਾ। ਹੁਣ ਇਹ ਦੱਸਿਓ ਕਿ ਗਾਈਆਂ ਦੇ ਕੋਈ ਅਜ਼ਾਫੀ ਅਖਰਾਜਾਤ ਵੀ ਹਨ ਇਹਨਾਂ ਪੱਠੇ ਛੱਟੇ ਪਾਉਣ ਤੋਂ ਇਲਾਵਾ? ਆਪ ਹੀ ਸ਼ੌਕ ਜਿਹਨੂੰ ਹੋਏ ਉਹ ਪਿਆਜ਼ ਆਫੀ ਵੀ ਕਰੇ, ਉਂਝ ਮਾੜੇ ਬੰਦੇ ਨੂੰ ਫਾਇਦਾ ਦਿੰਦੀਆਂ ਨੇ, ਇਹ ਘੱਟ ਖਰਚੇ ਵਿੱਚ ਵੀ ਕੰਮ ਚੱਲ ਜਾਂਦਾ। ਜਿਹੜਾ ਬੰਦਾ ਇੱਕ ਅਜ਼ਾਫੀ ਖਰਚਾ ਵੀ ਮੱਝ ਦਾ ਹੀ ਹੈ, ਗਾਂ ਦਾ ਨਹੀਂ। ਗਾਂ ਦਾ ਨਹੀਂ ਖਰਚਾ। ਜਿਹੜਾ ਬੰਦਾ ਘਰ ਇੱਕ ਗਾਂ ਰੱਖਣਾ ਚਾਹੁੰਦਾ ਹੈ, ਮਿਸਾਲ ਤੌਰ ਤੇ ਉਹਨੂੰ ਦੁੱਧ ਦੇ ਪੈਸੇ ਜ਼ਿਆਦਾ ਪੈਂਦੇ ਨੇ, ਉਹ ਦੁੱਧ ਮੁੱਲ ਦਾ ਲੈਂਦਾ, ਉਹਨੂੰ ਮਹਿੰਗਾ ਪੈਂਦਾ। ਹਾਂਜੀ। ਉਹਦੇ ਵਾਸਤੇ ਤੁਸੀਂ ਕੀ ਮਸ਼ਵਰਾ ਦੇਣਾ ਚਾਹੋਗੇ ਕਿ ਮੱਝ ਰੱਖੇ ਜਾਂ ਗਾਂ ਰੱਖੇ? ਘਰ ਬੱਚਿਆਂ 'ਚ ਚੁੰਗਣ ਵਾਸਤੇ ਤਾਂ ਗਾਂ ਦਾ ਮਸ਼ਵਰਾ ਮੈਂ ਦਿਆਂਗਾ। ਠੀਕ ਹੈ। ਗਾਂ ਬਿਹਤਰ ਰਹਿੰਦੀ ਹੈ, ਮੱਝ ਦੀ ਸਾਂਭ ਬਹੁਤੀ ਹੈ। ਅੱਛਾ। ਉਹ ਇੱਕ ਬੰਦਾ ਕੰਮ ਧੰਦੇ ਆਪਣੇ ਟੁਰ ਜਾਂਦਾ, ਬਾਲ ਬੱਚੇ ਨੂੰ ਮਗਰੋਂ ਦੇ ਛੱਡਦਾ ਵੇ ਲਿਆਵੇ ਆ ਮੱਝ ਨੂੰ ਸਾਂਭੀ ਕੀ ਸਾਂਭੇਗਾ ਉਹਨੂੰ ਉਹ। ਅਗਰ ਇੱਕ ਬੰਦਾ ਕਾਰੋਬਾਰ ਵੀ ਕਰਦਾ, ਹੋਰ ਕੰਮ ਸ਼ਾਮ ਵੀ ਕਰਦਾ, ਸ਼ਹਿਰ ਦਿਹਾੜੀ ਵੀ ਲਾਉਂਦਾ, ਉਹਨੇ ਇੱਕ ਗਾਂ ਰੱਖ ਲਈ ਹੈ, 2 ਉਹ ਠੀਕ ਹੈ, ਉਹਦੇ ਵਾਸਤੇ ਗਾਂ ਘਰ ਸੁੱਟ ਜੇ, ਸ਼ਾਮ ਨੂੰ ਸੁੱਟ ਜੇ ਤੇ ਉਹਦਾ ਕੰਮ ਚੱਲ ਜਾਏਗਾ। ਉਹ ਨਾ ਵੀ ਸੁੱਟ ਕੇ ਜਾਏ, ਆਣ ਕੇ ਵੀ ਕੋਈ ਮਾੜਾ ਮੋਟਾ ਕਰ ਲੇ, ਪਿੱਛੇ ਬੱਚੇ ਵੀ ਸਾਂਭ ਲੈਂਦੇ, ਉਹਨੂੰ ਬਾਹਰ ਖੋਲ ਲਿਓ, ਫਿਰ ਵੀ ਆਪਣਾ ਕੰਮ ਪੂਰਾ ਕਰ ਹੁੰਦੀਆਂ। ਅੱਛਾ ਠੀਕ ਹੈ। ਅਗਰ ਇਹ ਬਿਮਾਰ ਹੁੰਦੀਆਂ ਨੇ, ਇਹਨਾਂ ਦੀ ਕੋਈ ਮੈਡੀਸਨ ਜਾਂ ਦਵਾਈ ਹੈ ਤੁਹਾਡੇ ਕੋਲ? ਸਾਡੇ ਕੋਲ ਕੋਈ ਨਹੀਂ, ਜਦੋਂ ਬਿਮਾਰ ਹੁੰਦੀਆਂ ਨੇ ਉਦੋਂ ਹੀ ਅਸੀਂ ਡਾਕਟਰ ਨੂੰ ਮਸ਼ਵਰਾ ਡਾਕਟਰ ਨਾਲ ਕਰੀਦਾ, ਉਹ ਲਿਖ ਕੇ ਦਿੰਦਾ ਜਾਂ ਕੋਲੋਂ ਦਿੰਦਾ। ਕਿਹੜਾ ਇਲਾਜ ਕਰਦੇ, ਦੇਸੀ ਜਾਂ ਬਲਾਤੀ? ਇਹ ਟੀਕਾ ਹੁੰਦਾ ਟੈਰਾਮਾਈਸਿਨ ਦਾ, ਇੱਕ ਡਿਕਲੋਸਟਾਰ ਦਾ, ਕੋਈ ਦਰਦ ਦੁਰਦ ਤੇ ਵੀ, ਕੋਈ ਇੱਕ ਟ੍ਰਾਈਬਰਸਨ ਚੰਦਰੀ ਤੇ, ਇਹ ਹੀ ਇਸਤੇਮਾਲ ਕਰੀਦਾ। ਤੁਹਾਡੇ ਤਜਰਬੇ ਦੇ ਮੁਤਾਬਕ ਗਾਈਆਂ ਨੂੰ ਜ਼ਿਆਦਾ ਕਿਹੜੀ ਬਿਮਾਰੀ ਲੱਗਦੀ? ਜ਼ਿਆਦਾ ਉਹਦੀ ਚੰਦਰੀ ਹੋਈ ਹੁੰਦੀ ਹੈ। ਕਦੇ ਗਾਂ ਨੂੰ ਜਿਹੜਾ ਨਸੂਆ ਟੁੱਕੀ ਹੋਏ ਜੀ, ਕਦੇ ਤਿਆਰ ਹੋਈ ਹੋਏ ਤਾਂ ਵਾਨੇ ਨੂੰ ਪੈ ਜਾਂਦੀ ਹੈ। ਜਦੋਂ ਗਾਈ ਸੌਂਦੀ ਉਹਦੇ ਬਾਅਦ ਉਹਦਾ ਦੁੱਧ ਠੀਕ ਹੁੰਦਾ, ਲੇਕਿਨ ਆਹਿਸਤਾ ਆਹਿਸਤਾ ਦੁੱਧ ਘਟਣ ਲੱਗ ਪੈਂਦਾ। ਦੁੱਧ ਵਧਾਉਣ ਵਾਸਤੇ ਕੀ ਨੁਸਖਾ ਲਾਉਣਾ ਚਾਹੀਦਾ? ਦੁੱਧ ਵਧਾਉਣ ਵਾਸਤੇ ਇਹਨੂੰ ਵੰਡਾ ਪਾਉਣਾ ਚਾਹੀਦਾ, ਦੇਖਭਾਲ ਇਹਦੀ ਕਰਨੀ ਚਾਹੀਦੀ। ਅੱਛਾ। ਖਾਲ ਵੜੇਵੀਆਂ ਦੀ ਇਹਨੂੰ ਪਾਣੀ ਚਾਹੀਦੀ, ਖਰਾਬ ਪਾਣਾ।